ਜੇਕਰ ਤੁਸੀਂ ਕੋਈ ਸਪੋਰਟਸ ਇਵੈਂਟ ਕਰਵਾ ਰਹੇ ਹੋ ਅਤੇ ਚਾਹੁੰਦੇ ਹੋ ਕਿ ਇਸ ਇਵੈਂਟ ਦੀ ਕਵਰੇਜ ਪੰਜਾਬੀ ਸਪੋਰਟਸ ਤੇ ਕੀਤੀ ਜਾਵੇ ਤਾਂ ਸਾਨੂੰ ਕੰਟੈਕਟ ਕਰੋ ਅਤੇ ਪੰਜਾਬੀ ਸਪੋਰਟਸ ਦੀ ਟੀਮ ਉੱਥੇ ਜ਼ਰੂਰ ਪਹੁੰਚੇਗੀ। ਆਪਣੇ ਸਪੋਰਟਸ ਇਵੈਂਟ ਦੀ ਲਾਈਵ ਕਵਰੇਜ ਕਰਵਾਉਣ ਲਈ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਹੁਣ ਦੇਖਦੇ ਹਾਂ ਜਗਜੀਤ ਅਟਵਾਲ ਦੀ ਐਡਵਾਂਸਡ ਬਾਡੀ ਬਿਲਡਿੰਗ ਟ੍ਰੇਨਿੰਗ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਜਗਜੀਤ ਅਟਵਾਲ ਪੰਜਾਬੀ ਸਪੋਰਟਸ ਤੇ ਤੁਹਾਡੇ ਲਈ ਜਿਹੜੀ ਮੈਂ ਐਡਵਾਂਸ ਟ੍ਰੇਨਿੰਗ ਲੈ ਕੇ ਆਇਆ ਹੈਗਾ ਉਹ ਹੈਗੀ ਬਾਈਸੈਪਸ ਦੀ। ਔਰ ਬਾਈਸੈਪਸ ਦੀ ਐਕਸਰਸਾਈਜ਼ ਵੀ ਆਪਣੇ ਲਈ ਇੰਨੀ ਇੰਪੋਰਟੈਂਟ ਹੈਗੀ ਜਿੰਨੀ ਸਾਡੇ ਲਈ ਹੋਰ ਜਾਂ ਬਾਕੀ ਬਾਡੀ ਪਾਰਟ ਇੰਪੋਰਟੈਂਟ ਹੈਗੇ ਆ। ਔਰ ਉਹਦੇ ਵਿੱਚ ਮੈਂ ਥੋੜ੍ਹੀ ਜਿਹੀ ਅੱਜ ਤੁਹਾਨੂੰ ਮੈਂ ਐਡਵਾਂਸ ਟ੍ਰੇਨਿੰਗ ਦੱਸਾਂਗਾ ਕਿ ਉਹ ਸਾਰੀਆਂ ਖੜ੍ਹੇ ਹੋ ਕੇ ਹੈਗੀਆਂ ਦੋ ਐਕਸਰਸਾਈਜ਼ਾਂ ਜਿਹੜੀਆਂ। ਪਹਿਲੀ ਐਕਸਰਸਾਈਜ਼ ਹੈਗੀ ਬਾਈਸੈਪਸ ਦੀ, ਉਹ ਹੈਗੀ ਆ ਡੰਬਲ ਬਾਈਸੈਪਸ ਕਰਲ ਸਟੈਂਡਿੰਗ 'ਤੇ, ਉਹ ਕਰਨੀ ਹੈਗੀ। ਸੈਕਿੰਡ ਜਿਹੜੀ ਹੈਗੀ ਆ ਉਹ ਹੈਗੀ ਆ ਸਟੈਂਡਿੰਗ 'ਤੇ ਹੈਮਰ ਡੰਬਲ ਕਰਲ, ਜਿੱਦਾਂ ਹੈਮਰ ਡੰਬਲ ਕਰਲ ਤੋਂ ਉਹਨਾਂ ਦੇ ਕੀ ਬੈਨੀਫਿਟ ਹੈਗੇ ਆ ਔਰ ਕਿਸ ਰੇਂਜ 'ਤੇ ਉਹ ਕਰਨੇ ਚਾਹੀਦੇ ਆ, ਔਰ ਬੋਡੀ ਦੀ ਪੁਜੀਸ਼ਨ ਕਿੱਦਾਂ ਹੋਣੀ ਚਾਹੀਦੀ, ਫਾਰਮ ਕਿੱਦਾਂ ਹੋਣੀ ਚਾਹੀਦੀ, ਔਰ ਰੈਪੀਟੇਸ਼ਨ ਤੁਸੀਂ ਕਿੱਦਾਂ ਕਿੰਨੇ ਕਰਨੇ ਹੈਗੇ ਔਰ ਕਿੱਦਾਂ ਕਰਨੇ ਹੈਗੇ ਆ। ਪਹਿਲੀ ਐਕਸਰਸਾਈਜ਼ ਜਿਹੜੀ ਮੈਂ ਤੁਹਾਨੂੰ ਹੁਣ ਦੱਸਣ ਜਾ ਰਿਹਾ ਹੈਗੀ ਉਹ ਹੈਗੀ ਆ ਡੰਬਲ ਬਾਈਸੈਪਸ ਕਰਲ ਬੋਥ ਆਰਮ 'ਤੇ। ਉਹ ਤੁਸੀਂ ਖੜ੍ਹੇ ਹੋ ਕੇ ਉਹ ਤੁਸੀਂ ਜਿਹੜੀ ਮੈਂ ਪਹਿਲਾਂ ਐਕਚੁਅਲੀ ਬਾਈਸੈਪ ਦੀ ਐਕਸਰਸਾਈਜ਼ ਮੈਂ ਪਹਿਲਾਂ ਵੀ ਦੱਸ ਸਕਾਂ, ਉਹ ਬੈਠ ਕੇ ਮੈਂ ਦੱਸੀ ਹੈਗੀ, ਹੁਣ ਖੜ੍ਹੇ ਹੋ ਕੇ ਮੈਂ ਇਸ ਕਰਕੇ ਕਿ ਤੁਸੀਂ ਆਪਣੀ ਬਾਡੀ ਦਾ ਜਿਹੜੀ ਫਲੈਕਸੀਬਿਲਟੀ ਅਤੇ ਬੈਲੈਂਸ ਨੂੰ ਵੀ ਇੰਪਰੂਵ ਕਰੋ, ਨਾ ਕਿ ਇਕੱਲੇ ਤੁਹਾਡੇ ਮਸਲਾਂ ਦੀ ਸਟਰੈਂਥ ਇੰਪਰੂਵ ਹੋਵੇ ਔਰ ਜਾਂ ਤੁਹਾਡੇ ਮਸਲ ਵੱਡੇ ਹੋਣ, ਉਹਦੇ ਨਾਲ ਨਾਲ ਤੁਹਾਡੀ ਬਾਡੀ ਦੀ ਫਲੈਕਸੀਬਿਲਟੀ ਔਰ ਐਜਿਲਿਟੀ ਅਤੇ ਸਟਰੈਂਥ, ਇਹ ਤਿੰਨੇ ਚੀਜ਼ਾਂ ਗੇਨ ਹੋਣ ਵਿਦ ਤੁਹਾਡੀ ਸਟਰੈਂਥ ਟ੍ਰੇਨਿੰਗ। ਉਹਦੇ ਵਿੱਚ ਕੀ ਕਰਨਾ ਹੈਗਾ, ਜਦੋਂ ਤੁਸੀਂ ਡੰਬਲ ਉੱਪਰ ਨੂੰ ਲੈ ਕੇ ਆਉਣਾ ਹੈਗਾ ਆਲਵੇਜ਼ ਇੱਕ ਗੱਲ ਦਾ ਖਿਆਲ ਰੱਖਣਾ, ਤੁਹਾਡੀ ਜਿਹੜੀ ਐਲਬੋ ਜਿਹੜਾ ਮੇਨ ਪਾਰਟ ਐਲਬੋ ਹੈਗਾ ਉਹ ਤੁਸੀਂ ਉੱਪਰ ਨੂੰ ਨਹੀਂ ਚੱਕਣਾ ਹੈਗਾ। ਐਲਬੋ ਜਿਹੜੀ ਹੈਗੀ ਆਲਵੇਜ਼ ਤੁਹਾਡੀ ਜਿਹੜੀ ਹੈਗੀ ਆ ਤੁਸੀਂ ਕਹਿ ਸਕਦੇ ਤੁਹਾਡੇ ਓਬਲੀਕ ਮਸਲ ਅਤੇ ਲੈਟਮਸ ਡੋਰਿਸੀ ਮਸਲ ਦੇ ਇਨ ਬਿਟਵੀਨ, ਉਹ ਜਿਹੜਾ ਐਲਬੋ ਦਾ ਕੋਰਨਰ ਉੱਥੇ ਸਟਿਫ ਹੋਣਾ ਚਾਹੀਦਾ, ਉੱਥੋਂ ਹੀ ਤੁਹਾਡੀ ਮੂਵਮੈਂਟ ਹੋਣੀ ਚਾਹੀਦੀ ਹੈ। ਉਹ ਜਿਹੜੀ ਬੈਕ ਆ, ਬੈਕ ਸਟਰੇਟ ਰੱਖਣੀ ਹੈਗੀ ਔਰ ਬਾਡੀ ਨੂੰ ਸਵਿੰਗ ਨਹੀਂ ਕਰਨਾ, ਵੇਟ ਤੁਸੀਂ ਉਹਨਾਂ ਕੋਲੋਂ ਡੰਬਲ ਦੇ ਵਿੱਚ ਜਿਹੜੇ ਬੋਥ ਆਰਮ 'ਤੇ ਤੁਸੀਂ ਡੰਬਲ ਪ੍ਰੋਪਰ ਫਾਰਮ 'ਤੇ ਕਰ ਸਕੋ, ਨਾ ਕਿ ਤੁਸੀਂ ਜਦੋਂ ਜੇ ਤੁਸੀਂ ਥੋੜ੍ਹਾ ਜਿਹਾ ਵੀ ਹੈਵੀ ਚੱਕਦੇ ਆ, ਸਪੋਜ਼ ਕੋਈ 40 ਪਾਊਂਡ ਦਾ ਕਰਦਾ ਪਿਆ, 50 ਪਾਊਂਡ ਦਾ, ਡਜ਼ਨਟ ਮੈਟਰ, ਚਾਹੇ 100 ਪਾਊਂਡ ਦਾ ਕਰੋ, ਬਟ ਰਾਈਟ ਫਾਰਮ 'ਤੇ ਤੁਹਾਨੂੰ ਕਰਨਾ ਚਾਹੀਦਾ ਹੈ। ਰਾਈਟ ਫਾਰਮ ਦਾ ਮੀਨਸ ਹੁੰਦਾ ਕਿ ਪ੍ਰੋਪਰ ਫੁੱਲ ਰੇਂਜ ਆਫ ਮੋਸ਼ਨ ਮੈਂ ਦੱਸਿਆ ਹੈਗਾ ਆ, ਪ੍ਰੋਪਰ ਫੁੱਲ ਰੇਂਜ ਆਫ ਮੋਸ਼ਨ ਦਾ ਮੀਨਸ ਕੀ ਹੁੰਦਾ ਕਿ ਜਦੋਂ ਤੁਸੀਂ ਮਸਲ ਨੂੰ ਪ੍ਰੋਪਰ ਹਿੱਟ ਕਰਦੇ ਆ, ਪ੍ਰੋਪਰ ਯੂਜ਼ ਕਰਦੇ ਆ, ਉਹਨੂੰ ਫੀਲ ਹੁੰਦਾ ਕਿ ਐਕਸਰਸਾਈਜ਼ ਹੋ ਰਹੀ, ਉਦੋਂ ਹੀ ਤੁਹਾਡਾ ਮਸਲ 101% ਇੰਪਰੂਵ ਹੋਏਗਾ। ਬਾਡੀ ਨੂੰ ਸਵਿੰਗ ਨਹੀਂ ਕਰਨਾ, ਬਾਡੀ ਨੂੰ ਵਨ ਜਗ੍ਹਾ ਸਟੇਬਲ ਰੱਖ ਕੇ ਔਰ ਨੀ ਸਲਾਈਟਲੀ ਬੈਂਡ ਕਰਕੇ ਹੈ ਕਰਕੇ ਜਦੋਂ ਆਰਮ ਨੂੰ ਉੱਪਰ ਡੰਬਲ ਕਰਲ ਸ਼ੁਰੂ ਕਰਨੇ ਹੈਗੇ ਤਾਂ ਬਰੀਥ ਤੁਹਾਡਾ ਬਾਹਰ, ਸਾਹ ਬਾਹਰ, ਜਦੋਂ ਥੱਲੇ ਨੂੰ ਲੈ ਕੇ ਆਉਣੇ ਰਿਲੈਕਸ ਕਰਨੇ, ਸਾਹ ਤੁਹਾਡਾ ਅੰਦਰ, ਆਕਸੀਜਨ ਸਿਸਟਮ ਵੀ ਨਾਲ ਪ੍ਰੋਪਰ ਤੁਹਾਡਾ ਚੱਲਣਾ ਚਾਹੀਦਾ ਕਿ ਤੁਹਾਡੀ ਸਟਰੈਂਥ ਦੇ ਵਿੱਚ ਇੰਨਾ ਫਰਕ ਨਾ ਪਵੇ, ਸਟਰੈਂਥ ਤੁਹਾਡੀ ਆਲਵੇਜ਼ ਸਲੋਲੀ ਸਲੋਲੀ ਗੇਨ ਹੁੰਦੀ ਰਹੇ। ਇਹ ਤੁਸੀਂ 8 ਤੋਂ 10 ਰੈਪੀਟੇਸ਼ਨ ਕਰਨੇ, ਇਹਦੇ ਨਾਲ ਤੁਹਾਡਾ ਜਿਹੜਾ ਬਾਈਸੈਪ ਬ੍ਰਾਚੀ ਮਸਲ ਹੈਗਾ, ਬ੍ਰਾਚੀਅਲ ਮਸਲ ਹੈਗਾ, ਇਹ ਹੋਰ ਵੀ ਇੰਪਰੂਵ ਹੋਏਗਾ ਔਰ ਬਾਡੀ ਨੂੰ ਨਹੀਂ ਸਵਿੰਗ ਨਹੀਂ ਕਰਨਾ, ਵੇਟ ਮੋਡਰੇਟ ਯੂਜ਼ ਕਰਨਾ ਹੈਗਾ। ਮੋਡਰੇਟ ਦਾ ਮੀਨਸ ਹੈਗਾ ਕਿ ਮੋਡਰੇਟ ਮੀਨਸ ਕਿ ਓਨਾ ਵੇਟ ਜਿੰਨਾ ਤੁਹਾਡੀ ਬਾਡੀ ਅਫੋਰਡ ਕਰਦੀ ਹੈਗੀ, ਜਿੰਨਾ ਤੁਹਾਡੇ ਸਟਰੈਂਥ ਤੁਹਾਨੂੰ ਕਹਿੰਦੀ ਹੈ ਕਿ ਹਾਂ ਮੈਂ ਇੰਨੇ ਵੇਟ ਨਾਲ 8 to 10 ਰੈਪੀਟੇਸ਼ਨ ਪ੍ਰੋਪਰ, ਮਤਲਬ ਇੱਕ ਰੈਪੀਟੇਸ਼ਨ ਤੋਂ ਸ਼ੁਰੂ ਕਰਦੇ ਹੋ, ਜਦੋਂ ਤੁਸੀਂ 10 ਤੱਕ ਜਾਣਾ ਹੈਗਾ ਨਾ, ਤੁਹਾਡੀ ਫਾਰਮ ਜਿਹੜੀ ਹੈਗੀ ਆ ਆਲਵੇਜ਼ ਠੀਕ ਹੋਣੀ ਚਾਹੀਦੀ ਆ। ਇਹ ਨਹੀਂ ਕਿ 10-5 ਤੱਕ ਤੁਸੀਂ ਠੀਕ ਕਰਦੇ, 1 to 5 ਰੈਪੀਟੇਸ਼ਨ ਤੁਸੀਂ ਤੁਹਾਡੀ ਫਾਰਮ ਠੀਕ ਚੱਲਦੀ ਪਈ ਆ, ਔਰ 5 to 10 ਤੱਕ ਤੁਸੀਂ ਜਾਣਾ ਹੈਗਾ ਕਾਊਂਟ ਕਰਨਾ, ਤੁਹਾਡੀ ਫਾਰਮ ਟੋਟਲੀ ਰੋਂਗ ਹੋ ਰਹੀ ਜਾਂ ਗਲਤ ਕਰਦੇ ਪਏ ਜਾਂ ਸਵਿੰਗ ਕਰਦੇ ਪਏ ਬੜੀ ਨੋ, 1 to 10 ਤੱਕ ਤੁਹਾਡੀ ਫਾਰਮ A to Z ਕੋਰੈਕਟ ਹੋਏਗੀ ਤਾਂ ਤੁਹਾਨੂੰ ਮੋਸਟਲੀ ਤੁਸੀਂ ਰਿਜ਼ਲਟ ਨੂੰ ਆਪਣੇ ਆਪ ਮਹਿਸੂਸ ਕਰੋਗੇ, ਤੁਹਾਨੂੰ ਫੀਲ ਹੋਏਗਾ ਕਿ ਹਾਂ ਮੈਨੂੰ ਅੱਜ ਮੈਂ ਬਾਈਸੈਪ ਕੀਤਾ ਹੈਗਾ। ਇਹਦੇ ਤੁਸੀਂ 3 ਸੈੱਟ ਕਰਨੇ ਹੈਗੇ। ਸੈਕਿੰਡ ਜਿਹੜੀ ਮੈਂ ਐਕਸਰਸਾਈਜ਼ ਦੱਸਣੀ ਹੈਗੀ ਉਹ ਵੀ ਖੜ੍ਹੇ ਹੋ ਗਏ ਆ, ਸਟੈਂਡਿੰਗ ਹੈਮਰ ਡੰਬਲ ਕਰਲ। ਹੈਮਰ ਕਰਲ ਮੈਂ ਇਸ ਕਰਕੇ ਕਿਹਾ ਕਿ ਜਿੱਦਾਂ ਆਪਾਂ ਕਿਤੇ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਵੀ ਸਾਰੇ ਕੰਮ ਕਰਦੇ ਥੋੜ੍ਹੇ ਨਾਲ ਕਰਦੇ, ਦੈਟਸ ਵਾਈ ਇਹ ਐਕਸਰਸਾਈਜ਼ ਦਾ ਨਾਂ ਰੱਖਿਆ ਹੈਮਰ ਡੰਬਲ ਕਰਲ। ਇਹਦੇ ਨਾਲ ਕਰਨ ਦਾ ਕੀ ਬੈਨੀਫਿਟ ਹੈਗਾ, ਜਦੋਂ ਤੁਸੀਂ ਇਹਦੇ 3 ਸੈੱਟ ਕਰਨੇ ਹੈਗੇ ਆ ਔਰ ਰੈਪੀਟੇਸ਼ਨ 8 to 10 ਕਰਦੇ ਹੈਗੇ ਆ, ਮੋਡਰੇਟ ਵੇਟ ਦੇ ਕਰਨੇ ਹੈਗੇ ਆ ਡੰਬਲ ਹੈਮਰ ਕਰਦੇ ਔਰ ਖੜ੍ਹੇ ਹੋ ਕੇ ਕਰਨੇ, ਖੜ੍ਹੇ ਹੋ ਕੇ ਮੈਂ ਤੁਹਾਨੂੰ ਆਏ ਦੋਨੇ ਸੈੱਟ ਇਸ ਕਰਕੇ ਕਹਿੰਦਾ ਪਿਆ ਕਰਨ ਨੂੰ ਕਿ ਇਹਦੇ ਨਾਲ ਤੁਹਾਡੀ ਫਲੈਕਸੀਬਿਲਟੀ, ਤੁਹਾਡੀ ਸਟਰੈਂਥ ਹੋਰ ਵੀ ਇੰਪਰੂਵ ਹੋਵੇਗੀ, ਕਿਉਂਕਿ ਕਈ ਵਾਰ ਕੀ ਹੁੰਦਾ ਅਸੀਂ ਬੈਂਚ ਦੇ ਬੈਠੇ ਹੋਏ ਇਕੱਲੇ ਆਪਣੇ ਡੰਬਲ ਕਰਲ ਕਰੀ ਜਾਂਦੇ ਹਾਂ ਜਾਂ ਸੀਟਡ, ਉਹ ਫਿਰ ਸਾਨੂੰ ਸਪੋਰਟ ਮਿਲਦੀ, ਆਪਾਂ ਯੂਜ਼ ਟੂ ਹੋ ਜਾਂਦੇ ਸਪੋਰਟ ਦੇ ਕੇ, ਵਿਦਆਊਟ ਸਪੋਰਟ ਆਪਾਂ ਕੋਈ ਐਕਸਰਸਾਈਜ਼ ਨਹੀਂ ਕਰਦੇ। ਇਸ ਕਰਕੇ ਸਾਨੂੰ ਥੋੜ੍ਹੀਆਂ ਇੱਦਾਂ ਦੀਆਂ ਵੀ ਐਕਸਰਸਾਈਜ਼ ਕਰਨੀ ਚਾਹੀਦੀ ਜਿਹਦੇ ਵਿੱਚ ਅਸੀਂ ਆਪਣੀ ਫਲੈਕਸੀਬਿਲਟੀ, ਸਟਰੈਂਥ, ਅਜਿਲਿਟੀ ਇਹਨੂੰ ਯੂਜ਼ ਕਰਕੇ ਆਪਾਂ ਨੂੰ ਇੰਪਰੂਵ ਕਰੀਏ, ਨਾ ਕਿ ਇੱਕੋ ਲੈਵਲ 'ਤੇ ਖੜ੍ਹੇ ਰਹੀਏ।
ਇਹ ਜਦੋਂ ਤੁਸੀਂ ਐਕਸਰਸਾਈਜ਼ ਕਰੋਗੇ ਹੈਮਰ ਕਰ ਜਦੋਂ ਤੁਸੀਂ ਇਹਦੇ ਵਿੱਚ ਵੀ ਤੁਹਾਡੀ ਮੇਕ ਸ਼ੋਰ ਤੁਸੀਂ ਕਰਨਾ ਹੈਗਾ ਕਿ ਤੁਹਾਡਾ ਜਿਹੜੇ ਐਲਬੋ ਹੈਗੀ ਆ ਐਲਬੋ ਉਸੇ ਹੀ ਤੁਹਾਡੇ ਅਬਲੀਕ ਮਸਲ ਲੈਟਮਸ ਡੋਰਸੀ ਮਸਲ ਦੇ ਇਨ ਬਿਟਵੀਨ ਦੇ ਵਿੱਚ ਜਿੱਥੇ ਤੁਹਾਡੇ ਲੈਟਸ ਹੈਗੇ ਇਨ ਬਿਟਵੀਨ ਦੇ ਵਿੱਚ ਐਲਬੋ ਤੁਹਾਡੇ ਰਵੇ ਇਹਨੂੰ ਉੱਪਰ ਨਹੀਂ ਲੈ ਕੇ ਹੈਣਾ ਬਾਡੀ ਨੂੰ ਸਵਿੰਗ ਨਹੀਂ ਕਰਨਾ ਜਿੱਦਾਂ ਮੈਂ ਪਹਿਲਾਂ ਦੱਸਿਆ ਬੈਕ ਸਟਰੇਟ ਨੀਜ਼ ਤੁਹਾਡੇ ਸਲਾਈਟਲੀ ਬੈਂਡ ਬਰੀਦਿੰਗ ਸਿਸਟਮ ਪ੍ਰੋਪਰ ਮੋਡਰੇਟ ਵੇਟ 'ਤੇ ਕਰਨਾ ਹੈਗਾ 8 to 10 ਰੈਪੀਟੀਸ਼ਨ ਔਰ 3 ਸੈੱਟ ਜੇ ਤੁਸੀਂ ਹੈਮਰ ਕਲ 'ਤੇ ਕਰੋਗੇ ਤੁਹਾਡਾ ਜਿਹੜਾ ਬਾਈਸੈਪਸ ਮਸਲ ਹੈਗਾ ਜਿਹਨੂੰ ਬਾਈਸੈਪ ਬ੍ਰਾਚੀ ਕੱਲੇ ਇਹਦੇ ਵਿੱਚ ਕੀ ਹੁੰਦਾ ਜਿੱਦਾਂ ਹੈਮਰ ਕਲ ਦੇ ਡੰਬਲ ਕਰਨ ਨਾਲ ਜਾਂ ਇੰਨਾ ਇੰਪਰੂਵਮੈਂਟ ਕਿੱਥੇ ਹੁੰਦੀ ਦੋ ਮਸਲ ਬਾਈਸੈਪ ਦੇ ਵਿੱਚ ਯੂਜ਼ ਹੁੰਦੇ ਇੱਕ ਤਾਂ ਜਦੋਂ ਆਪਾਂ ਲਾਈਕ ਸਿੰਪਲ ਡੰਬਲ ਕਰਲਿੰਗ ਕਰਦੇ ਪਏ ਹਾਂ ਹੈਮਰ ਕਲ ਨਹੀਂ ਕਰਦੇ ਉਹਦੇ ਵਿੱਚ ਇਕੱਲਾ ਤੁਹਾਡਾ ਬਾਈਸੈਪ ਬ੍ਰਾਚੀ ਮਸਲ ਜਿਹੜਾ ਹੈਗਾ ਉਹ ਜ਼ਿਆਦਾ ਯੂਜ਼ ਹੋ ਰਿਹਾ ਬਟ ਜਦੋਂ ਤੁਸੀਂ ਹੈਮਰ ਕਲ ਕਰਦੇ ਹੈਗੇ ਹੈਮਰ ਕਲ ਡੰਬਲ ਥੋੜ੍ਹਾ ਆਪਣੀ ਜਿਹੜੀ ਹੈਗੀ ਰਿਸਟ ਤੁਹਾਡੀ ਨੂੰ ਚੇਂਜ ਕਰਕੇ ਰਿਸਟ ਨੂੰ ਟਰਨ ਕਰਕੇ ਆਪਣੀ ਸਾਈਡ ਵੱਲ ਜਦੋਂ ਤੁਸੀਂ ਹੈਮਰ ਕਲ ਕਰਨਾ ਉਹਦੇ ਵਿੱਚ ਤੁਹਾਡਾ ਬਾਈਸੈਪ ਬ੍ਰਾਚੀ ਅਤੇ ਤੁਹਾਡੀ ਬ੍ਰਾਚੀਅਲ ਮਸਲ ਜਿਹੜਾ ਟ੍ਰਾਈਸੈਪ ਦੇ ਨਾਲ ਮੈਂ ਤੁਹਾਨੂੰ ਹੁਣ ਸ਼ੋਅ ਕਰਦਾ ਤੁਹਾਡੇ ਟ੍ਰਾਈਸੈਪ ਦੇ ਇਨ ਬਿਟਵੀਨ ਸੈਂਟਰ ਦੇ ਵਿੱਚ ਬਾਈਸੈਪ ਆ ਹੋ ਗਿਆ ਆਪਣੇ ਬਾਈਸੈਪ ਬ੍ਰਾਚੀ ਮਸਲ ਐਂਡ ਬ੍ਰਾਚੀਅਲ ਜਿਹੜਾ ਸੈਂਟਰ ਦੇ ਵਿੱਚ ਮਸਲ ਹੁੰਦਾ ਇਹ ਜਦੋਂ ਤੁਸੀਂ ਹੈਮਰ ਕਲ ਕਰਨਾ ਹੈਗਾ ਇਹ ਵੀ ਯੂਜ਼ ਹੋਣਾ ਅਤੇ ਇਹਦੇ ਤੁਹਾਨੂੰ ਪ੍ਰੋਪਰ ਬੈਨੀਫਿਟ ਮਿਲਣਗੇ ਇਹ ਨਾਲ ਤੁਹਾਡਾ ਹੋਰ ਵੀ ਜ਼ਿਆਦਾ ਬਾਈਸੈਪ ਇੰਪਰੂਵ ਹੋਏਗਾ ਇਹਦੇ ਤੁਸੀਂ 3 ਸੈੱਟ ਅਤੇ 8 to 10 ਰੈਪੀਟੀਸ਼ਨ ਕਰੋਗੇ ਅਤੇ ਜਦੋਂ ਤੁਹਾਨੂੰ ਪ੍ਰੋਪਰ ਤੁਸੀਂ ਫੁੱਲ ਰੇਂਜ ਆਫ ਮੋਸ਼ਨ ਦੇ ਵਿੱਚ ਕਰੋਗੇ ਡੈਫੀਨੇਟਲੀ ਤੁਸੀਂ ਰਿਜ਼ਲਟ ਤੁਹਾਨੂੰ ਹੋਰ ਵੀ ਜ਼ਿਆਦਾ ਮਿਲੇਗਾ ਜਗਜੀਤ ਅਠਵਾਲ ਪੰਜਾਬੀ ਸਪੋਰਟਸ ਸਟੇ ਹੈਲਥੀ ਪੰਜਾਬੀ ਸਪੋਰਟਸ ਦਾ ਸਾਡਾ ਅੱਜ ਦਾ ਸਫ਼ਰ ਇੱਥੇ ਖਤਮ ਹੁੰਦਾ ਹੈ ਤੁਸੀਂ ਸਾਨੂੰ punjabisports.com ਫੇਸਬੁੱਕ ਅਤੇ ਯੂਟਿਊਬ 'ਤੇ ਜਾ ਕੇ ਫੋਲੋ ਕਰ ਸਕਦੇ ਹੋ ਕੋਈ ਫੀਡਬੈਕ ਦੇਣੀ ਹੋਵੇ ਤਾਂ ਸਾਨੂੰ ਫੋਨ ਜਾਂ ਈਮੇਲ ਵੀ ਕਰ ਸਕਦੇ ਹੋ I'll leave you on a last note that you don't learn to fly if you're not prepared to crash. I'm your host, Beneath, with more sports updates. I will see you next week.